स्वागत है सारे ही दर्शकों का। खबर पड़ताल वेख रहे हो तुसी ते मैं हाँ गगनदीप सिंह लैके हाजिर हाँ। खास खास मसले जिन्हों का संबंध पंजाब पंजाबी अते पंजाबीयत दे नाल सीधे तौर पर है। किसानी अंदोलन है। किसानी अंदोलन दे विच अज की तरीक बहुत अहम है क्योंकि 4 जनवरी है। अज केंद्र दे नाल बैठक है। वड्डे फैसलियां दी उम्मीद अज की बैठक दे विचों ने। उधर नवजोत सिंह सिद्धू नूं लैके चर्चावां फिर तेज हुई ने, उस पर भी चर्चा करांगे। तो नवजोत सिंह सिद्धू भाजपा के उत्ते क्यों वर रहे ने, इस पर भी टिप्पणी जरूर डल्ला साहब की लवेंगे। पहले डल्ला जी उन्होंने स्वागत करांगे फिर चर्चा के वल वधांगे। डल्ला जी स्वागत है जी। बहुत बहुत धन्यवाद जी। सारे डल्ला जी जो अज की अहम मीटिंग है 4 जनवरी है, किस तरह वेख रहे हो अज के दिन? देखो अज का दिन बहुत अहम है गगन, और आस ये करते हैं कि अज के दिन के सरकार किसानों के नाल फैसला कुन मीटिंग करेगी। आस ये है भी अज की मीटिंग फैसला कुन होनी चाहिए है, भाव किसानों ते सरकार च सहमति बननी चाहिए है। कानून रद्द हो जाने वो वर्गी गल ही कोई नहीं, किसानों की भी मंग पूरी होंगी है, सरकार नू अपनी ईगो छड़नी पैनी है। और MSP दे उत्ते कानून अगर बन जाए तो उहदे नाल सिर्फ किसानों का फायदा नहीं, कितना ना कितने सरकार का भी फायदा होगा। सरकार नू ये गल समझनी चाहिए है, MSP का कानून अगर बन गया तो किसानों नू बहुत वड्डी सुरक्षा मिलेगी और मुल्क दे विच जिहड़े किसान ने वो आर्थिक तौर पर मजबूत होणगे। और साडे मुल्क की जिथे एग्रीकल्चर इकोनमी 60 से 70% है, साडे देश की एग्रीकल्चर इकोनमी बहुत वड्डी है। 70-80% लोग साढ़े एग्रीकल्चर ने, खेतीबाड़ी नाल जुड़े लोग अगर मजबूत होंगे ने, उहदे नाल पूरे मुल्क नूं तरक्की वाले पासे ले जाना बड़ा आसान रहेगा। सो मैनू ये लगता है कि सरकार दिमागी तौर पर अज तैयार होकर आनी चाहिए है मीटिंग च कि असी खेती कानून रद्द करने ने और असी MSP दे कानून बनाने ने। पता मैनू ये लग्या कि पिछले 4-5 दिनों तो गगन जी मीटिंगां बहुत हो रही सी, एग्रीकल्चर मिनिस्ट्री, प्लैनिंग डिपार्टमेंट, प्राइस तय करन वाले MSP तय करन वाले लोग, फाइनेंस मिनिस्ट्री के लोग, रेलवे मिनिस्ट्री के लोग, फूड प्रोसैसिंग मिनिस्ट्री के लोग, एग्रीकल्चर नाल जुड़े जिन्ने महकमे ने, प्लैनिंग नाल, फाइनेंस नाल जुड़े जिन्ने महकमे ने, डिस्ट्रीब्यूशन सिस्टम नाल जुड़े महकमे ने, प्रोक्योरमेंट दे नाल, क्योंकि फसलां जदों उत्पादन हुंदा उन्हां नूं सांभ के रख्या जांदा, प्रोक्योरमेंट का डिपार्टमेंट है, ये सारे महकमे ने जिहड़े डायरैक्ट डिपार्टमेंट्स या उन्होंने अलाइड्स उन्होंने जिहड़े सहायक महकमे ने उन्हां नाल जुड़े हुए महकमे ने, सारयां दे अधिकारी ही 5-6 दिनों तो लगातार इन कोशिशों के कि असी अजिही व्यौंतबंदी बनाईए जिहदे नाल असी MSP नूं किसानां अगे पेश कर सकीए, कि असी MSP दे नाल अजिहियां मदां ला रहे हां जिहदे नाल घट्टो घट्ट किसान नूं ये लगेगा कि MSP हुण उहदे लई ज़्यादा चंगी तरह पहलां नालों काम करेगी। भाव अनऐलाने तौर दे उत्ते MSP नूं किते ना किते निजमां दे विच लिया के कानूनी जामे वर्गी गल करके किसानां नूं ये समझाउण दी कोशिश उन्होंने करनी है कि देखो असी MSP नूं मजबूत बनाता, और नाल लिखित गरंटी दी योजना दे देंगे कि असी लिख के तुहानूं गरंटी दिंदे आ MSP दी। पर किसान कहिंदे कानून बनाओ, उहदे पिछे तर्क है। अगर MSP ते कानून बनदा है इहदा मतलब है फिर कानून बनन तो बाद फसल नूं MSP तो हेठां खरीदना कानूनी तौर पर जुर्म हो जाएगा, उहदे लई सज़ा का प्रावधान है जिहड़ा करना पएगा। जिवें पंजाब दे विच भी कई मामलों सज़ा कैप्टन अमरिंदर का जिहड़ा मता लिया गया से उहदे विच प्रस्ताव रख्या गया विधानसभा के मतियां दे विच, जिहड़े पंजाब के कानून पास होए ने उहदे विच सज़ा का प्रोविजन आई है। केंद्र नूं भी अगर कानून बनता MSP का तो कोई अजिही प्रोविजन देनी पैनी है जिहदे तो हजे बचना चाहुंदी है केंद्र की सरकार, पर सरकार ये कर सकती है MSP नूं कानून बना के जिहड़ी फसल है उन्हां दी ग्रेडिंग की जा सकती है, जिहड़ी बिल्कुल चंगी क्वालिटी की फसल है वह शुद्ध MSP ते जावे, जिहड़ी थोड़ी जी क्वालिटी जिहदी घट है उहनूं ग्रेडिंग कर सकती है A-grade, B-grade, C-grade, ताकि सारी फसल MSP ते चक्की जा सके। सो किसानों की मंग देखो MSP ते फसल चक्कण की जायज़ है, और मुल्क च सरकार नूं MSP ते फसलां चक्कणियां चाहीदियां ने। 23 फसलां ने जिन्हां दी MSP लगती है, सरकार 23 फसलों पर MSP की लिफ्टिंग अगर इंश्योर कर देती है तो सरकार सारा कुछ चक के भावें प्राइवेट सैक्टर नूं दे दे, बहुत वड्डी साडे मुल्क की इकोनमी दे विच तब्दीली आऊगी। जिहड़ा असीं अनाज बाहरों मंगाउंदे आ जी, हुण भी बड़ा कुछ असीं बाहरों मंगाउंदे आ, मंगाउण की लोड़ नहीं पैनी क्योंकि साडी प्लैनिंग एग्रीकल्चर की बहुत चंगी हो जाऊगी। और इहदे नाल नाल जिहड़े थिन खेती कानून ने, मैं चाहूँगा कि जन भावना का सरकार समर्थन करे, तिन्ने कानूनों नूं रद्द करे, किसानों के नाल मिलकर नवे सिरे तो कानूनों का गठन किया जाए, तो वो वर्गी गल ही कोई नहीं। भरोसा लोकतंत्र के सरकार ते किसानों का बहुत ज़्यादा, इस करके वो मांग कर रहे हैं कि साड़ी सरकार गल मान ली।
ਜੀ ਤੇ ਡੱਲਾ ਜੀ, ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਨੇ ਅੱਜ ਦੀ ਮੀਟਿੰਗ ਤੋਂ ਪਹਿਲਾਂ ਹੀ ਪ੍ਰੈਸ ਕਾਨਫਰੰਸ ਕਰਤੀ, ਚਾਹੇ ਦਿੱਲੀ ਦੇ ਪ੍ਰੈਸ ਕਲੱਬ ਦੇ ਵਿੱਚ ਕੀਤੀ ਜਾਂ ਸਿੰਘੂ ਬਾਰਡਰ ਦੇ ਉੱਤੇ ਕੀਤੀ, ਉਹਨਾਂ ਨੇ ਆਪਣਾ ਪਲਾਨ ਪਹਿਲਾਂ ਹੀ ਦੱਸਤਾ ਕਿ ਜੇਕਰ ਮੀਟਿੰਗ ਰੱਦ ਹੁੰਦੀ ਹੈ ਤਾਂ 6 ਜਨਵਰੀ ਨੂੰ ਅਸੀਂ ਇਹ ਕਰਾਂਗੇ, 13 ਨੂੰ ਇਹ ਕਰਾਂਗੇ, 26 ਨੂੰ ਇਹ ਕਰਾਂਗੇ। ਸੋ ਵੱਖ ਵੱਖ ਤਰ੍ਹਾਂ ਦੇ ਪਲਾਨ ਪਹਿਲਾਂ ਹੀ ਕਿਸਾਨਾਂ ਨੇ ਦਿੱਤੇ, ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਵੀ ਸਰਕਾਰ ਚਿੰਤਾ ਦੇ ਵਿੱਚ। ਦੇਖੋ 29 ਤਰੀਕ ਨੂੰ ਕਿਸਾਨਾਂ ਨੇ ਪ੍ਰਸਤਾਵ ਭੇਜਿਆ ਵੀ ਅਸੀਂ ਮੀਟਿੰਗ ਕਰਨੀ ਹੈ 29 ਤਰੀਕ ਦੀ, 2-3 ਦਿਨ ਪਹਿਲਾਂ ਉਹਨਾਂ ਨੇ ਪ੍ਰਸਤਾਵ ਭੇਜਤਾ। ਸਰਕਾਰ ਕਹਿੰਦੀ ਨਹੀਂ ਅਸੀਂ 30 ਨੂੰ ਮੀਟਿੰਗ ਕਰਾਂਗੇ। 30 ਦਸੰਬਰ ਨੂੰ ਟਰੈਕਟਰ ਰੈਲੀ ਸੀ, ਕਿਸਾਨਾਂ ਨੇ ਰੱਦ ਕਰਤੀ। ਦੁਬਾਰਾ ਉਹਨਾਂ ਨੇ ਕਹਿਤਾ ਵੀ 4 ਜਨਵਰੀ ਨੂੰ ਮੀਟਿੰਗ ਹੋਊਗੀ। 4 ਜਨਵਰੀ ਦੀ ਮੀਟਿੰਗ ਤੋਂ ਪਹਿਲਾਂ ਮੈਂ ਤਾਂ ਇਹ ਮੰਨਦਾ ਸੀ ਕਿ ਸਰਕਾਰ ਕੋਈ ਨਾ ਕੋਈ ਏਜੰਡਾ, ਕੋਈ ਨਾ ਕੋਈ ਪ੍ਰਸਤਾਵ ਭੇਜਦੀ। ਹੋ ਸਕਦਾ ਹਜੇ ਵੀ ਮੀਟਿੰਗ 2 ਵਜੇ ਹੋਣੀ ਗਗਨ, 2 ਵਜੇ ਦਾ ਟਾਈਮ ਤੈਅ ਹੈ। ਹੋ ਸਕਦਾ 12-1 ਵਜੇ ਤੱਕ ਜਾਂ 1:30 ਵਜੇ ਤੱਕ ਵੀ ਸਰਕਾਰ ਕੋਈ ਅਜਿਹਾ ਪ੍ਰਸਤਾਵ ਭੇਜ ਦੇ ਵੀ ਅਸੀਂ ਆਹ ਗੱਲਾਂ ਤੁਹਾਡੀਆਂ ਮੰਨਣ ਦੀ ਯੋਜਨਾ ਬਣਾ ਰਹੇ ਹਾਂ, ਤਿਆਰ ਹੈ, ਆਪਾਂ ਇਹਨਾਂ 'ਤੇ ਗੱਲ ਕਰਾਂਗੇ। ਕੋਈ ਹਾਂ ਪੱਖੀ ਗੱਲ ਸਰਕਾਰ ਨੇ ਆ 4 ਦਿਨਾਂ 'ਚ 30 ਤਰੀਕ ਤੋਂ ਬਾਅਦ, ਅੱਜ 4 ਜਨਵਰੀ ਆ ਗਈ, 5 ਦਿਨ ਹੋ ਗਏ, 31 ਦਾ ਮਹੀਨਾ, ਦਸੰਬਰ 31 ਦਾ ਸੀ, 31, 1, 2, 3 ਅਤੇ ਅੱਜ 5ਵਾਂ ਦਿਨ ਹੋ ਗਿਆ ਜੀ। ਇਹ 5 ਦਿਨਾਂ 'ਚ ਸਰਕਾਰ ਨੇ ਕੋਈ ਪ੍ਰਸਤਾਵ ਯੋਜਨਾ ਭੇਜੀ ਨਹੀਂ ਵੀ ਅਸੀਂ ਇਹਨਾਂ ਚੀਜ਼ਾਂ 'ਤੇ ਵਿਚਾਰ ਕਰ ਰਹੇ ਹਾਂ ਅਤੇ ਅਸੀਂ ਸੋਚ ਰਹੇ ਹਾਂ ਕਿ ਤੁਹਾਡੀਆਂ ਸ਼ਰਤਾਂ ਮੰਨ ਲਈਏ। ਹੁਣ ਥੋੜ੍ਹੀ ਦੇਰ ਬਾਅਦ ਅੱਜ ਮੀਟਿੰਗ ਹੈ, ਹੁਣ ਜਦੋਂ ਮੀਟਿੰਗ ਹੋਣੀ ਹੈ ਗਗਨ, ਇਸ ਮੀਟਿੰਗ 'ਚ ਅਗਰ ਤਾਂ ਸਰਕਾਰ ਕੋਈ ਠੋਸ ਪ੍ਰਸਤਾਵ ਨਾ ਲੈ ਕੇ ਆਈ, ਠੋਸ ਪ੍ਰਸਤਾਵ ਮਤਲਬ ਸਰਕਾਰ ਸਹਿਮਤੀ ਜਿਤਾ ਦੇ ਆ ਕੇ ਵੀ ਅਸੀਂ 3 ਕਾਨੂੰਨ ਰੱਦ ਕਰਦੇ ਹਾਂ, ਅਸੀਂ ਇਸ ਤਰੀਕੇ ਨਾਲ ਰੱਦ ਕਰਾਂਗੇ, ਅਸੀਂ MSP ਨੂੰ ਕਾਨੂੰਨ ਬਣਾਉਂਦੇ ਹਾਂ, ਇਹ ਸਾਡੀ ਪ੍ਰਕਿਰਿਆ ਰਹੂਗੀ। ਕੋਈ ਯੋਜਨਾ ਤਾਂ ਦੇਣੀ ਪਊਗੀ ਨਾ ਸਰਕਾਰ ਨੂੰ, ਕਿਸਾਨਾਂ ਨੂੰ ਵੀ ਅਸੀਂ ਕਾਨੂੰਨ ਰੱਦ ਕਰਾਂਗੇ ਅਤੇ ਆਹ ਅਸੀਂ ਪ੍ਰੋਸੀਜਰ ਫੋਲੋ ਕਰਾਂਗੇ, ਮੈਥਡ ਢੰਗ ਤਰੀਕਾ ਫੋਲੋ ਕਰਾਂਗੇ, MSP ਦਾ ਕਾਨੂੰਨ ਇਸ ਤਰੀਕੇ ਨਾਲ ਬਣੇਗਾ। ਜਾਂ ਸਰਕਾਰ ਇਹ ਕਹਿ ਸਕਦੀ ਹੈ ਕਿ ਅਸੀਂ MSP ਨੂੰ ਲਾਜ਼ਮੀ ਕਰਦੇ ਹਾਂ, MSP 'ਤੇ ਖਰੀਦ ਲਾਜ਼ਮੀ ਕਰਦੇ ਹਾਂ। ਸਰਕਾਰ ਆਰਡੀਨੈਂਸ ਜਾਰੀ ਕਰ ਸਕਦੀ ਹੈ, ਜਿਵੇਂ ਸਰਕਾਰ ਨੇ 3 ਖੇਤੀ ਕਾਨੂੰਨਾਂ ਦਾ ਪਹਿਲਾਂ ਆਰਡੀਨੈਂਸ ਬਣਾਇਆ ਸੀ। ਜਦੋਂ ਕਾਨੂੰਨ ਪਾਸ ਨਹੀਂ ਹੁੰਦਾ, ਕੋਈ ਜ਼ਰੂਰੀ ਰੂਲ ਲਾਗੂ ਕਰਨਾ ਹੁੰਦਾ ਤਾਂ ਆਰਡੀਨੈਂਸ ਲਿਆਉਂਦੀ ਸਰਕਾਰ, ਸਰਕਾਰ MSP ਦਾ ਆਰਡੀਨੈਂਸ ਜਾਰੀ ਕਰਦੇ। ਬਿਲਕੁਲ, MSP ਦਾ ਆਰਡੀਨੈਂਸ ਜਾਰੀ ਕਰਦੇ, ਬਾਅਦ 'ਚ ਪਾਰਲੀਮੈਂਟ ਦਾ ਸੈਸ਼ਨ ਬੁਲਾਏ ਅਤੇ ਆ ਕਾਨੂੰਨ ਬਣਾ ਦੇ MSP ਦਾ, ਗਰੰਟੀ ਦਾ। ਸੋ ਇਹ ਤਾਂ ਹੁਣ ਤੱਕ ਕੁਝ ਨਾ ਕੁਝ ਆਇਆ ਨਹੀਂ, ਇਸੇ ਕਰਕੇ ਕਿਸਾਨਾਂ ਨੇ ਕੱਲ੍ਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਕਿਸਾਨਾਂ ਨੂੰ ਆਸ ਸੀ ਵੀ ਕੁਝ ਨਾ ਕੁਝ ਹਾਂ ਪੱਖੀ ਹੁੰਗਾਰਾ ਆਊਗਾ, ਉਹ ਆਇਆ ਨਹੀਂ। ਕਿਸਾਨਾਂ ਨੇ ਇਹ ਸੋਚਿਆ ਕਿ ਅਸੀਂ ਆਪਣਾ ਦਬਾਅ ਨਹੀਂ ਘਟਾਉਣਾ, ਅਸੀਂ ਆਪਣੇ ਅੰਦੋਲਨ ਦੀ ਤਾਕਤ ਨਹੀਂ ਘਟਾਉਣੀ। ਦੁਨੀਆ ਭਰ ਦੇ ਪੰਜਾਬੀ ਨੇ ਜਿਹੜੇ ਇਸ ਅੰਦੋਲਨ ਨਾਲ ਜੁੜੇ ਨੇ, ਪੂਰੇ ਦੇਸ਼ ਦੇ ਕਿਸਾਨ ਇਸ ਅੰਦੋਲਨ ਨਾਲ ਜੁੜੇ ਨੇ, ਪੰਜਾਬ ਦੇ ਲੋਕ ਇਸ ਅੰਦੋਲਨ ਨਾਲ ਜੁੜੇ ਨੇ, ਬਹੁਤ ਵੱਡੀ ਗਿਣਤੀ 'ਚ BJP ਜਿਹੜੇ ਲੋਕ ਛੱਡ ਗਏ ਉਹ ਵੀ ਅੰਦੋਲਨ ਨਾਲ ਜੁੜੇ ਨੇ। ਸੋ ਇਸ ਕਰਕੇ ਕਿਸਾਨਾਂ ਨੇ ਆਪਣਾ ਐਲਾਨ ਕਰਤਾ ਵੀ 6 ਨੂੰ ਟਰੈਕਟਰ ਰੈਲੀ ਹੋਊਗੀ ਵੱਡੀ, 13 ਨੂੰ ਅਸੀਂ ਫੋਟੋ ਕਾਪੀਆਂ ਸਾੜਾਂਗੇ ਕਾਨੂੰਨਾਂ ਦੀਆਂ, ਲੋਹੜੀ ਬਾਲਾਂਗੇ, ਔਰ 26 ਜਨਵਰੀ ਨੂੰ ਕਿਸਾਨ ਕਹਿੰਦੇ ਅਸੀਂ ਕੋਈ ਸੋਚ ਰਹੇ ਹਾਂ, ਕੋਈ ਅਸੀਂ ਆਪਣਾ ਪ੍ਰੋਗਰਾਮ ਵੀ ਰੱਖ ਸਕਦੇ ਜੀ। ਅਤੇ ਡੱਲਾ, ਜਿਸ ਹਿਸਾਬ ਨਾਲ ਵੱਖ ਵੱਖ ਪਾਰਟੀਆਂ, ਬੇਸ਼ੱਕ ਅਕਾਲੀ ਦਲ ਜਾਂ ਭਾਜਪਾ, ਇਹਨਾਂ ਦੋਹਾਂ ਦੇ ਵੱਲੋਂ ਸਮਾਗਮ ਕੀਤੇ ਜਾ ਰਹੇ ਨੇ ਪੰਜਾਬ ਦੇ ਵਿੱਚ, ਅਤੇ ਵਿਰੋਧ ਇਸ ਕਦਰ ਹੈ ਕਿ ਇਹਨਾਂ ਨੂੰ ਆਪਣੇ ਪ੍ਰੋਗਰਾਮ ਰੱਦ ਕਰਨੇ ਪੈ ਰਹੇ ਨੇ। ਭਾਜਪਾ ਨੂੰ ਆਪਣਾ ਪ੍ਰੋਗਰਾਮ ਰੱਦ ਕਰਨਾ ਪਿਆ, ਉੱਧਰ ਬੀਬਾ ਹਰਸਿਮਰਤ ਕੌਰ ਬਾਦਲ ਇੱਕ ਦੌਰੇ ਦੇ ਉੱਤੇ ਜਾਣਾ ਸੀ 4 ਪਿੰਡਾਂ ਦੇ, ਉੱਥੇ ਵਿਰੋਧ ਹੋਇਆ, ਉਹਨਾਂ ਨੂੰ ਵੀ ਆਪਣਾ ਦੌਰਾ ਰੱਦ ਕਰਨਾ ਪਿਆ। ਮੋਗਾ ਦੇ ਵਿੱਚ ਸ਼ਵੇਤ ਮਲਿਕ ਨੇ ਆਉਣਾ ਸੀ ਜੀ, ਜੋ ਪਤਾ ਲੱਗਿਆ ਅਸ਼ਵਨੀ ਸ਼ਰਮਾ ਭਾਰਤੀ ਜਨਤਾ ਪਾਰਟੀ ਦੇ ਉਹ ਗਏ ਨੇ, BJP ਦੇ ਕਈ ਲੀਡਰ ਸੀ, ਮੀਟਿੰਗ ਕਰ ਰਹੇ ਸੀ ਮੋਗੇ 'ਚ, ਕਿਸਾਨਾਂ ਨੂੰ ਪਤਾ ਲੱਗ ਗਿਆ, ਉਸ ਪੈਲਸ ਦੇ ਬਾਹਰ ਕਿਸਾਨ ਪਹੁੰਚ ਕੇ ਉਹਨਾਂ ਨੇ ਜ਼ਬਰਦਸਤ ਨਾਅਰੇਬਾਜ਼ੀ ਕੀਤੀ। ਹਰਸਿਮਰਤ ਕੌਰ ਉਹਨਾਂ ਨੇ ਆਪਣਾ ਪ੍ਰੋਗਰਾਮ ਪੋਸਟਪੋਨ ਕੀਤਾ ਹੈ, ਕਿਉਂਕਿ ਇਹ ਹਾਲਾਤ ਇਸ ਵਕਤ ਉਹ ਨੇ ਜਦੋਂ ਕੋਈ ਵੀ ਪੋਲੀਟੀਕਲ ਪਾਰਟੀਆਂ ਅਗਰ ਆਪਣੀਆਂ ਮੀਟਿੰਗਾਂ ਕਰਦੇ ਨੇ, ਆਪਣੀਆਂ ਰੈਲੀਆਂ ਕਰਦੇ ਨੇ, ਤਾਂ ਉਹਦੇ ਤੋਂ ਗਰੇਜ਼ ਕਰਨਾ ਚਾਹੀਦਾ, ਕਿਉਂਕਿ ਇਸ ਵਕਤ ਪੂਰੀ ਦੁਨੀਆ ਦੀ ਪੰਜਾਬੀਅਤ ਦਾ, ਪੰਜਾਬੀਆਂ ਦਾ, ਪੂਰੇ ਦੇਸ਼ ਦਾ, ਕਿਸਾਨਾਂ ਦਾ ਧਿਆਨ ਅੱਜ ਦੀ ਮੀਟਿੰਗ 'ਤੇ ਹੈ, ਕਿਸਾਨ ਅੰਦੋਲਨ 'ਤੇ ਹੈ। ਤੁਸੀਂ ਦੇਖੋ ਦਿੱਲੀ 'ਚ ਕਿੰਨੀ ਠੰਡ ਹੈ, ਕਿੰਨੀ ਬਰਸਾਤ ਹੋਈ ਹੈ, ਕੱਲ੍ਹ ਵੀ ਜੀ, ਪਰਸੋਂ ਰਾਤ ਵੀ ਉੱਥੇ ਕਣੀਆਂ ਪਈਆਂ ਨੇ, ਕੱਲ੍ਹ ਵੀ ਉੱਥੇ ਬਰਸਾਤ ਹੋਈ ਹੈ, ਪਾਣੀ ਚਿੱਕੜ ਉੱਥੇ ਹੋ ਗਿਆ, ਇੰਨੀ ਜ਼ਿਆਦਾ ਠੰਡ ਹੈ। ਇੱਕ ਨੌਜਵਾਨ ਜਿਹੜਾ ਸਾਡਾ ਕਿਸਾਨ ਸੀ, ਉਹ ਵੀ ਉਹਨੂੰ ਵੀ ਦਿਲ ਦਾ ਦੌਰਾ ਪੈ ਗਿਆ, ਕਿਉਂਕਿ ਹੱਡ ਕੰਬਾਊ ਠੰਡ ਹੈ ਗਗਨ, ਬਿਲਕੁਲ, ਉੱਥੇ ਇੰਨੀ ਜ਼ਿਆਦਾ ਠੰਡ ਹੈ। ਘਰ 'ਚ ਤਾਂ ਸਾਡੇ ਕੋਲ ਛੱਤੀ ਪ੍ਰਬੰਧ ਨੇ, ਘਰ 'ਚ ਤਾਂ ਅਸੀਂ ਪੱਕੀ ਲੈਂਟਰ ਵਾਲੀ ਛੱਤ ਥੱਲੇ ਹਾਂ, ਅਸੀਂ ਘਰ 'ਚ ਅੰਗੀਠੀ ਬਾਲ ਲੈਂਦੇ ਹਾਂ, ਅੱਜ ਕੱਲ੍ਹ ਤਾਂ ਉਹ ਹੀਟਰ ਆ ਗਏ ਜੀ, ਚੋ ਜਦੋਂ ਲੋਹੇ ਦੀਆਂ ਸਲਾਖਾਂ ਹੁੰਦੀਆਂ ਹੀਟਰ ਦੀਆਂ, ਉਹ ਗਰਮ ਹੋ ਜਾਂਦੀਆਂ ਜਦੋਂ ਆਪਾਂ ਲਾਉਂਦੇ ਹਾਂ, ਅਤੇ ਕਮਰੇ 'ਚ ਥੋੜ੍ਹਾ ਨਿੱਘ ਆ ਜਾਂਦਾ, ਤਾਪਮਾਨ ਥੋੜ੍ਹਾ ਜਿਹਾ ਜਿਹੜਾ ਹੈਗਾ ਉਹ ਕੰਟਰੋਲ 'ਚ ਆ ਜਾਂਦਾ। ਉੱਥੇ ਕੀ ਹੈ, ਉੱਥੇ ਮਜਬੂਰੀ 'ਚ ਮਾੜਾ ਮੋਟਾ ਅੱਗ ਸੇਕਦੇ ਆ, ਲੇਕਿਨ ਉਹ ਲਗਾਤਾਰ ਨਹੀਂ ਕੀਤਾ ਜਾ ਸਕਦਾ ਉੱਥੇ ਇਹ ਚੀਜ਼। ਹੁਣ ਤਰਪਾਲਾਂ ਪਾ ਕੇ ਟਰਾਲੀ 'ਚ ਕਿੰਨੀ ਕੁ ਅੱਗ ਕੋਈ ਸੇਕ ਲੂਗਾ, ਕਿੰਨਾ ਕੁ ਨਿੱਘ ਕੋਈ ਲੈ ਲੂਗਾ, ਨਾ ਉੱਥੇ ਹੀਟਰ ਚੱਲ ਸਕਣਾ, ਇੰਨੀ ਬਿਜਲੀ ਕਿੱਥੇ ਹੈ, ਹੈ ਜੀ। ਆ ਕੇਜਰੀਵਾਲ ਸਾਹਿਬ ਨੇ ਵਾਈਫਾਈ ਕਹਿੰਦੇ ਅਸੀਂ ਲਾਤੇ ਕਈ ਥਾਵਾਂ 'ਤੇ, ਵਾਈਫਾਈ ਨਾਲ ਨਿੱਘ ਥੋੜ੍ਹੀ ਆਉਣਾ। ਸੋ ਇਸ ਕਰਕੇ ਜਿਹੜੀਆਂ ਚੀਜ਼ਾਂ ਅਸਲ ਦੇ ਵਿੱਚ ਦੇਖਣ ਵਾਲੀਆਂ ਨੇ, ਕਿਸਾਨ ਬਹੁਤ ਔਖੇ ਨੇ, ਬਹੁਤ ਵੱਡੀ ਗਿਣਤੀ 'ਚ ਸਾਡੇ ਕਿਸਾਨ ਉੱਥੇ ਸ਼ਹਾਦਤਾਂ ਦੇ ਰਹੇ ਨੇ। ਮੈਂ ਹੈਰਾਨ ਹਾਂ
ਬੀਜੇਪੀ ਦੇ ਲੀਡਰਾਂ ਦਾ ਮੈਂ ਕਿਸੇ ਦਾ ਟਵੀਟ ਨਹੀਂ ਦੇਖਿਆ, ਨਾ ਮੋਦੀ ਸਾਹਿਬ ਦਾ ਕੋਈ ਟਵੀਟ ਆਇਆ ਕਿ ਇੰਨੇ ਕਿਸਾਨ ਇਸ ਅੰਦੋਲਨ ਕਰਕੇ ਦੁਨੀਆਂ ਤੋਂ ਚਲੇ ਗਏ। ਸਾਨੂੰ ਅਫਸੋਸ ਹੈ, ਉਹਨਾਂ ਦੀ ਸ਼ਹਾਦਤ 'ਤੇ ਕੋਈ ਦੁੱਖ ਜਤਾ ਦੇਣ, ਪੰਜਾਬ ਦੇ ਬੀਜੇਪੀ ਵਾਲੇ ਜਿਤਾ ਦੇਣ। ਹੈ ਜੀ, ਉਹ ਜਿਹੜੇ ਗਏ ਨੇ ਉਹ ਸਾਡੇ ਮੁਲਕ ਦੇ ਬਛਿੰਦੇ ਨੇ, ਉਹਨਾਂ ਦੇ ਪੁੱਤ ਬਾਰਡਰ 'ਤੇ ਨੇ। ਬਿਲਕੁਲ, ਹੈ ਜੀ। ਸੋ ਇਸ ਕਰਕੇ ਇਹ ਅੱਜ ਦੇਖੋ ਸੋਨੀਆ ਗਾਂਧੀ ਦਾ ਵੀ ਇੱਕ ਬਿਆਨ ਆਇਆ। ਸੋਨੀਆ ਗਾਂਧੀ ਕਹਿੰਦੀ ਇਹ ਰਾਜ ਧਰਮ ਨਹੀਂ ਹੈ। ਚਲੋ, ਬੀਬੀ ਸੋਨੀਆ ਗਾਂਧੀ ਹੁਣ ਉਹਨਾਂ ਦੀ ਉਮਰ ਸਿਆਣੀ ਹੋ ਗਈ, ਉਹਨਾਂ ਕੋਲ ਵੀ ਉਹਨਾਂ ਦੀ ਪਾਰਟੀ ਵੀ ਅਗਵਾਈ ਨਹੀਂ ਕਰ ਸਕੀ ਇਸ ਮਸਲੇ 'ਤੇ, ਕੇਂਦਰ ਨੂੰ ਘੇਰ ਨਹੀਂ ਸਕੀ। ਠੀਕ ਹੈ, ਬੀਬੀ ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿੰਕਾ ਗਾਂਧੀ ਮਾੜਾ ਮੋਟਾ ਬਿਆਨ ਦੇ ਦਿੰਦੇ ਨੇ ਕਦੀ ਕਦੀ, ਪਰ ਇਹ ਕੁਝ ਕਰ ਨਹੀਂ ਸਕੇ ਸਰਗਰਮ ਤੌਰ 'ਤੇ। ਕਾਂਗਰਸ, ਸੋਨੀਆ ਗਾਂਧੀ, ਰਾਹੁਲ ਗਾਂਧੀ ਇਸ ਅੰਦੋਲਨ 'ਚ ਕੋਈ ਭੂਮਿਕਾ ਨਹੀਂ ਪਾ ਸਕੇ। ਮੁਲਕ ਦੀਆਂ ਵਿਰੋਧੀ ਪਾਰਟੀਆਂ ਫੇਲ ਹੋ ਗਈਆਂ ਕਿਸਾਨ ਅੰਦੋਲਨ 'ਤੇ, ਆਪਣੇ ਤੌਰ 'ਤੇ ਕੋਈ ਅੰਦੋਲਨ ਨਹੀਂ ਖੜਾ ਕਰ ਸਕੀਆਂ। ਕਿਸਾਨਾਂ ਕੋਲ ਨਹੀਂ ਆਏ, ਚੰਗੀ ਗੱਲ ਹੈ, ਕਿਸਾਨਾਂ ਨੇ ਨਹੀਂ ਆਉਣ ਦਿੱਤੇ, ਇਹ ਵੀ ਚੰਗੀ ਗੱਲ ਹੈ ਜੀ। ਪਰ ਇਹ ਆਪਣੇ ਤੌਰ 'ਤੇ ਵੀ ਕੋਈ ਪ੍ਰਭਾਵਸ਼ਾਲੀ ਅੰਦੋਲਨ ਨਹੀਂ ਕਰ ਸਕੇ। ਠੀਕ ਹੈ, ਪੰਜਾਬ ਦੇ 8 MP ਵਾਰੀ ਵਾਰੀ ਅਮਰ ਦਿੱਲੀ ਗੇੜਾ ਲਾਈ ਜਾਂਦੇ ਨੇ ਜੰਤਰ ਮੰਤਰ 'ਤੇ, ਕੁਝ ਵਿਧਾਇਕ ਬੈਠੇ ਨੇ ਕਾਂਗਰਸ ਵਾਲੇ। ਠੀਕ ਹੈ, ਉਹ ਆਪਣਾ ਜਿੰਨਾ ਕੁ ਜ਼ੋਰ ਲਾਈ ਜਾਂਦੇ ਨੇ ਉੱਥੇ ਬੈਠੇ, ਠੀਕ ਹੈ, ਪਰ ਪ੍ਰਭਾਵੀ ਤੌਰ 'ਤੇ ਵਿਰੋਧੀ ਪਾਰਟੀਆਂ ਕੁਝ ਕਰ ਨਹੀਂ ਸਕੀਆਂ। ਹੁਣ ਸੋਨੀਆ ਗਾਂਧੀ ਦਾ ਬਿਆਨ ਜ਼ਰੂਰ ਆਇਆ ਕਿ ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਜਨਹਿਤ ਦਾ ਸਮਰਥਨ ਕਰਨਾ ਚਾਹੀਦਾ ਸੀ, ਉਹ ਗੱਲਾਂ ਤਾਂ ਠੀਕ ਹੈ, ਬੀਬੀ ਸੋਨੀਆ ਗਾਂਧੀ ਜੀ ਉਹ ਤਾਂ ਸਾਰੇ ਕਹਿ ਰਹੇ ਨੇ, ਪਰ ਸਰਕਾਰ ਨੂੰ ਇਹ ਗੱਲ ਮੰਨਣੀ ਚਾਹੀਦੀ ਸੀ ਕਿ ਐਡੀ ਵੱਡੀ ਗਿਣਤੀ 'ਚ ਕਿਸਾਨ ਸ਼ਹੀਦ ਹੋ ਰਹੇ ਨੇ, ਅਸੀਂ ਕਿਤੇ ਨਾ ਕਿਤੇ ਕੁਝ ਨਰਮੀ ਦੇ ਸੰਕੇਤ ਦਈਏ। ਬਿਲਕੁਲ, ਅਤੇ ਇਹ ਅੰਦੋਲਨ ਹੈ ਜਿਹੜਾ ਅਸੀਂ ਖਤਮ ਕਰੀਏ, ਕੋਈ ਕਿਸਾਨਾਂ ਨਾਲ ਮਿਲ ਕੇ ਕੋਈ ਐਲਾਨ ਕਰੀਏ ਕਿ ਅਸੀਂ ਪੜਾਅਵਾਰ ਜਿਹੜੇ ਕਾਨੂੰਨ ਨੇ ਖਤਮ ਕਰ ਦਾਂਗੇ। ਕੁਝ ਤਾਂ ਸਰਕਾਰ ਵੱਲੋਂ ਕੀਤਾ ਜਾਣਾ ਚਾਹੀਦਾ ਸੀ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਬਹੁਤ ਅਹਿਮ ਹੈ। ਅੱਜ ਅਗਰ ਮੀਟਿੰਗ ਦੇ ਵਿੱਚ ਕੋਈ ਫੈਸਲਾ ਨਾ ਹੋਇਆ ਤਾਂ ਫਿਰ ਜਿਹੜਾ ਕਿਸਾਨਾਂ ਦਾ ਅੰਦੋਲਨ ਹੈ, ਜਿਹੜਾ ਉਹਨਾਂ ਨੇ ਤਾਂ ਐਲਾਨ ਕਰਤਾ ਕਿ ਅਸੀਂ ਇਸੇ ਤਰ੍ਹਾਂ ਅੰਦੋਲਨ ਜਾਰੀ ਰੱਖਾਂਗੇ, ਪਰ ਸਾਨੂੰ ਹੋਰ ਖਿਆਲ ਰੱਖਣਾ ਪੈਣਾ। ਸੋ ਡੱਲਾ ਜੀ, ਅਗਲੀ ਖਬਰ ਦੇ ਵੱਲ ਵਧੀਏ ਤਾਂ ਨਵਜੋਤ ਸਿੰਘ ਸਿੱਧੂ ਭਾਜਪਾ ਨੂੰ ਸਿਆਸੀ ਜੱਫੇ ਲਾ ਰਹੇ ਨੇ ਟਵੀਟ ਕਰਕੇ, ਉਹਨੂੰ ਕਿੱਦਾਂ ਵੇਖ? ਦੇਖੋ, ਗਵਰਨਰ ਔਰ ਕੈਪਟਨ ਅਮਰਿੰਦਰ ਦੇ ਵਿਚਾਲੇ ਜੋ ਆਪਾਂ ਦੇਖਿਆ ਮਨ ਮਟਾਜਾ ਹੋਇਆ ਲੱਗਦਾ। ਗਵਰਨਰ ਹੁਣ ਦੇਖੋ, ਬੀਜੇਪੀ ਨੇ ਸ਼ਿਕਾਇਤ ਕਰਤੀ, ਕਹਿੰਦੇ ਲੈਂਡ ਆਰਡਰ ਖਰਾਬ ਹੈ, ਪੰਜਾਬ 'ਚ ਕਈ ਥਾਂ ਟਾਵਰ ਭੰਨੇ ਗਏ। ਜੀ, ਗਵਰਨਰ ਸਭ ਸਰਗਰਮ ਹੋ ਗਏ ਪੰਜਾਬ ਦੇ, DGP ਨੂੰ ਤਲਬ ਕਰ ਲਿਆ, ਮੁੱਖ ਸਕੱਤਰ ਨੂੰ ਤਲਬ ਕਰ ਲਿਆ। ਗਵਰਨਰ ਸਾਹਿਬ ਨੂੰ ਸੈਂਕੜੇ ਮੰਗ ਪੱਤਰ ਦਿੱਤੇ ਗਏ ਨੇ ਪੰਜਾਬ 'ਚੋਂ, ਸੈਂਕੜੇ ਮੰਗ ਪੱਤਰ। ਜੀ, ਗਵਰਨਰ ਸਾਹਿਬ ਨੇ ਐਡੀ ਫੁਰਤੀ ਕਿਸੇ ਮੰਗ ਪੱਤਰ 'ਤੇ ਦਿਖਾਈ ਹੋਵੇ, ਤੁਰੰਤ ਅਫਸਰਾਂ ਨੂੰ ਸੱਦ ਲਿਆ ਹੋਵੇ ਮੰਗ ਪੱਤਰਾਂ 'ਤੇ, ਮੈਨੂੰ ਯਾਦ ਨਹੀਂ। ਜੇ ਯਾਦ ਹੋਵੇ ਤਾਂ ਮੈਨੂੰ ਜ਼ਰੂਰ ਜਿਹੜੇ ਕੋਈ ਸਰਕਾਰੀ ਮਹਿਕਮੇ ਵਾਲੇ ਆ ਯਾਦ ਕਰਾ ਦੇਣ ਵੀ ਇੰਨੀ ਜ਼ਿਆਦਾ ਮੁਸਤੈਦੀ ਗਵਰਨਰ ਸਾਹਿਬ ਨੇ ਸਾਡੇ ਦਿਖਾਈ ਹੋਵੇ। ਪੰਜਾਬ ਦੀ ਵਿਧਾਨ ਸਭਾ 'ਚ ਕਾਨੂੰਨ ਪਾਸ ਕਰਕੇ ਭੇਜੇ, ਮਤੇ ਪਾਸ ਕਰਕੇ ਭੇਜੇ, ਉਹ ਗਵਰਨਰ ਸਾਹਿਬ ਨੇ ਕੋਈ ਪ੍ਰੈਸ ਨੋਟ ਨਹੀਂ ਜਾਰੀ ਕੀਤਾ, ਕੋਈ ਦੱਸ ਹੀ ਦਿੰਦੇ ਗਵਰਨਰ ਸਾਹਿਬ ਵੀ ਕੀ ਕੀਤਾ ਉਹਨਾਂ ਦਾ। ਬਿਲਕੁਲ, ਅਸੀਂ ਆਸ ਕਰਦੇ ਹਾਂ ਪੰਜਾਬੀ, ਸਾਡੀ ਵਿਧਾਨ ਸਭਾ ਕਿਹੜਾ ਬੰਟੇ ਖੇਡਣ ਲਈ ਰੱਖੀ ਹੋਈ ਆ ਆਪਾਂ, ਹੈ ਜੀ? ਜੀ, ਵਿਧਾਨ ਸਭਾ ਕਿਹੜਾ ਬੰਟੇ ਖੇਡਣ ਲਈ ਰੱਖੀ ਹੋਈ ਹੈ? ਵਿਧਾਨ ਸਭਾ ਕਾਨੂੰਨ ਪਾਸ ਕਰਨ ਲਈ ਰੱਖੀ ਹੈ ਗਗਨ ਜੀ। ਵਿਧਾਨ ਸਭਾ 'ਚ ਕਾਨੂੰਨ ਪਾਸ ਹੋਏ ਨੇ, ਮਤੇ ਪਾਸ ਹੋਏ ਨੇ, ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਫੈਸਲਾ ਨਹੀਂ। ਔਰ ਮੈਂ ਇਸ ਗੱਲ ਤੋਂ ਵੀ ਹੈਰਾਨ ਹਾਂ, ਕੈਪਟਨ ਅਮਰਿੰਦਰ ਹੋਣੀ ਵੀ ਇੱਕ ਵਾਰ ਗਵਰਨਰ ਸਾਹਿਬ ਨੂੰ ਮਿਲੇ, ਇੱਕ ਵਾਰੀ ਦਿੱਲੀ ਚਲੇ ਗਏ ਜੰਤਰ ਮੰਤਰ ਧੰਨਾ ਦੇ ਕੇ ਆ ਗਏ, ਉਹਨਾਂ ਕਾਨੂੰਨਾਂ 'ਤੇ ਉਹ ਵੀ ਚੁੱਪ ਨੇ ਜਿਹੜੇ ਆਪਾਂ ਪੰਜਾਬ ਦੀ ਵਿਧਾਨ ਸਭਾ 'ਚ ਪਾਸ ਕੀਤੇ ਨੇ। ਬਿਲਕੁਲ, ਸੋ ਗੱਲ ਇਹ ਹੈ ਕਿ ਹੋਰ ਕੈਪਟਨ ਅਮਰਿੰਦਰ ਨੂੰ ਹੋਰ ਉਹਦੇ 'ਤੇ ਜਦੋਜਹਿਦ ਕਰਨੀ ਚਾਹੀਦੀ ਹੈ ਵੀ ਸਾਡੇ ਇਹ ਕਾਨੂੰਨ ਤੁਸੀਂ ਇਹਨਾਂ ਨੂੰ ਪਾਸ ਕਰੋ, ਕੁਝ ਨਾ ਕੁਝ ਇਹਨਾਂ ਕਾਨੂੰਨਾਂ ਦਾ ਮਸਲਾ ਹੱਲ ਕਰੋ। ਪੰਜਾਬ ਦੀ ਵਿਧਾਨ ਸਭਾ ਦੇਖੋ, ਵਿਧਾਨ ਸਭਾ ਕਾਨੂੰਨ ਬਣਾਉਣ ਲਈ ਹੈ, ਅਸੀਂ ਸਾਡੇ ਸੂਬੇ ਦੇ ਕਾਨੂੰਨ ਤਾਂ ਪਾਸ ਕਰੋ। ਅਗਰ ਸਾਡੇ ਸੂਬੇ ਦੇ ਕਾਨੂੰਨ ਵੀ ਲਟਕ ਲਟਕ ਕੇ ਪਾਸ ਹੋਇਆ ਕਰਨਗੇ, ਆਉਣ ਵਾਲੇ ਸਮੇਂ 'ਚ ਪੰਜਾਬ ਦੀ ਵਿਧਾਨ ਸਭਾ ਦਾ ਪਾਸ ਕੀਤਾ ਹਰ ਕਾਨੂੰਨ ਸਾਨੂੰ ਸੰਘਰਸ਼ਾਂ ਨਾਲ ਪਾਸ ਕਰਾਉਣਾ ਪਿਆ ਕਰਨਾ, ਮੈਨੂੰ ਲੱਗਦਾ ਜੀ, ਅਗਰ ਇਹੀ ਹਾਲਤ ਰਹੀ ਤਾਂ। ਸੋ ਕਿਸਾਨ ਅੰਦੋਲਨਕਾਰੀ ਕਿਸਾਨ ਨੇ ਜਿਹੜੇ, ਉਹਨਾਂ ਨੂੰ ਵੀ ਮੈਂ ਵਾਰ ਵਾਰ ਬੇਨਤੀ ਕਰਦਾ ਕਿ ਪੰਜਾਬ ਦੀ ਵਿਧਾਨ ਸਭਾ ਦੇ ਕਾਨੂੰਨ ਅਤੇ ਮਤਿਆਂ ਦਾ ਵੀ ਧਿਆਨ ਹੈ ਜਿਹੜਾ ਆਪਣੀਆਂ ਮੰਗਾਂ 'ਚ ਸ਼ਾਮਿਲ ਕਰੋ। ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿਹੜੇ ਕਾਨੂੰਨ ਪਾਸ ਹੋਏ ਨੇ, ਮਤੇ ਪਾਸ ਹੋਏ ਨੇ, ਉਹਨਾਂ ਦੇ ਉੱਤੇ ਵੀ ਕੇਂਦਰ ਦੀ ਸਰਕਾਰ ਜਾਂ ਰਾਸ਼ਟਰਪਤੀ ਸਾਹਿਬ ਫੌਰੀ ਤੌਰ ਦੇ ਉੱਤੇ ਕੋਈ ਨਾ ਕੋਈ ਨਜ਼ਰਸਾਨੀ ਕਰਨ, ਕਿਉਂਕਿ ਉਹ ਵੀ ਬੜਾ ਜ਼ਰੂਰੀ ਹੈ। ਪੰਜਾਬ 'ਚ ਜਿਹੜਾ ਕਾਨੂੰਨ ਪਾਸ ਕੀਤੇ ਗਏ ਨੇ ਉਹਦੇ ਨਾਲ ਤਾਂ ਸਜ਼ਾ ਵੀ ਹੈ ਜੀ ਕਿਸਾਨਾਂ ਨਾਲ ਮਾੜਾ ਕਰਨ ਵਾਲਿਆਂ ਦੀ। ਸੋ ਉਸ ਪਾਸੇ ਮੈਨੂੰ ਸਮਝ ਨਹੀਂ ਆਇਆ ਵੀ ਕਿਉਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਵੀ ਧਿਆਨ ਨਹੀਂ ਦਿੱਤਾ, ਕਿਉਂਕਿ ਉਹ ਇਕੱਲੇ ਕੈਪਟਨ ਅਮਰਿੰਦਰ ਦੀ ਦੇ ਮਤੇ ਪਾਸ ਕੀਤੇ ਨਹੀਂ ਹੋਏ, ਉਹ 'ਚ ਸਾਰੀਆਂ ਪੋਲੀਟੀਕਲ ਪਾਰਟੀਆਂ ਸਾਡੀਆਂ, ਆਪ ਵਾਲੇ ਵੀ ਹੈ ਜੀ ਉਹਦੇ 'ਚ, ਬੀਜੇਪੀ ਵਾਲੇ ਛੱਡ ਕੇ ਅਕਾਲੀ ਦਲ ਵਾਲੇ ਵੀ ਨੇ, 2 ਬੀਜੇਪੀ ਵਾਲੇ MLA ਛੱਡ ਕੇ 115 MLA ਸਿੱਧੂ ਵੀ ਉਦਣ ਗਿਆ ਵਿਧਾਨ ਸਭਾ 'ਚ ਖਾਸ ਤੌਰ 'ਤੇ, ਸਾਰੇ ਲੋਕ ਗਏ ਜੀ। ਸੋ ਅਸੀਂ ਆਪਣੀ ਵਿਧਾਨ ਸਭਾ ਦੇ ਪਾਸ ਕਾਨੂੰਨਾਂ ਨੂੰ ਪਤਾ ਨਹੀਂ ਕਿਉਂ ਗੰਭੀਰਤਾ ਨਾਲ ਨਹੀਂ ਲੈ ਰਹੇ, ਲੈਣਾ ਚਾਹੀਦਾ ਮੈਨੂੰ ਲੱਗਦਾ ਉਹ ਲੈਣਾ ਚਾਹੀਦਾ ਜੀ। ਆਉਣ ਵਾਲੇ ਸਮੇਂ 'ਚ ਉਹ ਵੀ ਮੁੱਦਾ ਬਣੂਗਾ ਗਗਨ। ਬਿਲਕੁਲ,
ਡੱਲਾ ਜੀ, ਸਿੱਧੂ ਹੁਣਾਂ ਨੂੰ ਲੈ ਕੇ ਇੱਕ ਚਰਚਾ ਹੋਰ ਬੜੀ ਤੇਜ਼ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਅਹੁਦਾ ਹੁਣ ਜਲਦ ਜਿਹੜਾ ਪੰਜਾਬ ਦੀ ਕਾਂਗਰਸ ਦੇ ਵਿੱਚ ਮਿਲ ਸਕਦਾ। ਉਮੀਦ ਹੈ ਕਿ ਉਹਨਾਂ ਦੇ ਕੋਲ ਜਿਹੜੀ ਵਾਗਡੋਰ ਪੰਜਾਬ ਦੀ ਆ ਸਕਦੀ ਹੈ। ਤੁਹਾਡੇ ਇਸ ਸਵਾਲ ਦੇ ਜਵਾਬ ਤੋਂ ਪਹਿਲਾਂ ਪੁਰਾਣਾ ਸਵਾਲ ਤੁਹਾਡਾ ਥੋੜ੍ਹਾ ਜਿਹਾ ਰਹਿ ਗਿਆ ਮੇਰੇ ਕੋਲ। ਦੇਖੋ, ਸਿੱਧੂ ਨੇ ਜਿਹੜਾ ਟਵੀਟ ਕੀਤਾ ਕੱਲ੍ਹ, ਉਹਨੇ ਵੀ ਭਾਰਤੀ ਜਨਤਾ ਪਾਰਟੀ 'ਤੇ ਨਿਸ਼ਾਨਾ ਸਾਧਿਆ। ਸਿੱਧੂ ਕਹਿੰਦਾ ਭਾਜਪਾ ਦਾ ਨਿਸ਼ਾਨਾ ਅਸਲ ਦੇ ਵਿੱਚ ਆਨੇ ਬਹਾਨੇ ਪੰਜਾਬ 'ਚ ਰਾਸ਼ਟਰਪਤੀ ਸ਼ਾਸਨ ਲਾਉਣ ਦਾ। ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਆਪਾਂ ਸੰਜਮ ਵਰਤੀਏ, ਆਪਾਂ ਸਾਰੇ ਲੋਕ ਬਹੁਤ ਚੁਕੰਨੇ ਰਹੀਏ। ਔਰ ਉਹਨਾਂ ਨੇ ਸਿੱਧੇ ਤੌਰ 'ਤੇ, ਪੋਲੀਟੀਕਲ ਤੌਰ 'ਤੇ ਅਟੈਕ ਕੀਤਾ ਬੀਜੇਪੀ 'ਤੇ। ਔਰ ਕੈਪਟਨ ਅਮਰਿੰਦਰ ਨੇ ਜਿਵੇਂ ਕੱਲ੍ਹ ਕਿਹਾ ਸੀ ਕਿ ਗਵਰਨਰ ਸਾਹਿਬ ਨੂੰ ਮੈਨੂੰ ਬੁਲਾ ਲੈਣਾ ਚਾਹੀਦਾ ਸੀ, ਅਗਰ ਕੋਈ ਸੂਬੇ ਬਾਰੇ ਪੁੱਛਣਾ ਹੈ ਮੇਰੇ ਤੋਂ ਪੁੱਛ ਲੈਣ। ਗ੍ਰਹਿ ਮਹਿਕਮੇ ਦੇ ਮੁਖੀ ਹੈ ਕੈਪਟਨ ਅਮਰਿੰਦਰ ਸਿੰਘ। ਸੋ ਅਗਰ ਗਵਰਨਰ ਕੈਪਟਨ ਅਮਰਿੰਦਰ ਨੂੰ ਹੀ ਸੱਦ ਲੈਂਦੇ ਲਾ ਐਂਡ ਆਰਡਰ ਦੇ ਮਸਲੇ 'ਤੇ, ਫਿਰ ਵੀ ਜਿਹੜੀ ਗੱਲ ਹੈ ਉਹ ਕਿਤੇ ਨਾ ਕਿਤੇ ਸਮਝ ਆਉਂਦੀ ਸੀ ਵੀ ਹਾਂ ਠੀਕ ਹੈ। ਪਰ ਬੀਜੇਪੀ ਦੇ ਲੀਡਰਾਂ ਦੇ ਇੱਕੋ ਮੰਗ ਪੱਤਰ 'ਤੇ ਗਵਰਨਰ ਸਾਹਿਬ ਦੀ ਐਡੀ ਵੱਡੀ ਸਰਗਰਮੀ, ਮੈਂ ਕੱਲ੍ਹ ਦੇ ਸ਼ੋਅ 'ਚ ਵੀ ਕਿਹਾ ਸੀ, ਮੈਨੂੰ ਕਈ ਲੋਕਾਂ ਦੇ ਟੈਲੀਫੋਨ ਵੀ ਆਏ, ਸਾਡੇ ਮੁਲਕ 'ਚ ਸਿਆਸੀ ਸੁਧਾਰ ਬੜੇ ਜ਼ਰੂਰੀ ਹੈ, ਸਾਡੇ ਮੁਲਕ 'ਚ ਜਿਹੜੇ ਗਵਰਨਰ ਨੇ ਉਹ ਨਿਰਪੱਖ ਲੱਗਣੇ ਚਾਹੀਦੇ ਨੇ, ਮਤਲਬ ਉਹਨਾਂ ਦੀ ਪੋਲੀਟੀਕਲ ਬੈਕਗਰਾਊਂਡ ਨਹੀਂ ਹੋਣੀ ਚਾਹੀਦੀ। ਜਿਹੜੇ ਲੋਕ ਕਾਂਗਰਸ ਨਾਲ ਜੁੜੇ ਨੇ, ਕਾਂਗਰਸ ਦੀ ਸਰਕਾਰ ਹੈ, ਗਵਰਨਰ ਲੱਗੇ ਨੇ, ਉਹ ਕਿੱਥੋਂ ਕਾਂਗਰਸ ਦੇ ਫੈਸਲਿਆਂ ਤੋਂ ਬਾਹਰ ਜਾਣਗੇ? ਬਿਲਕੁਲ। ਜਿਹੜੇ ਲੋਕ ਬੀਜੇਪੀ ਦੇ ਨੇ, ਉਹਨਾਂ ਨੇ ਵੀ ਬੀਜੇਪੀ ਦੇ ਨਾਲ ਹੀ ਆਪਣਾ ਸਾਰਾ ਕੈਰੀਅਰ ਬਣਾਇਆ, ਉਹ ਭਾਵੇਂ ਗਵਰਨਰ ਬਣ ਗਏ ਨੇ ਪਰ ਉਹ ਕਿਤੇ ਨਾ ਕਿਤੇ ਬੀਜੇਪੀ ਦੇ ਹੱਕ 'ਚ ਰਹਿਣਗੇ। ਇਹ ਮਨੁੱਖੀ ਸੁਭਾਅ ਹੈ, ਹੈ ਜੀ। ਅਸੀਂ ਪੰਜਾਬ ਵਾਲੇ ਹਾਂ, ਅਸੀਂ ਦੁਨੀਆ 'ਚ ਕਿਤੇ ਬੈਠੇ ਹੋਈਏ, ਸਾਡੇ ਲਈ ਪੰਜਾਬ ਹਮੇਸ਼ਾ ਪਹਿਲਾਂ ਹੋਊਗਾ। ਬਿਲਕੁਲ। ਪੰਜਾਬ ਸਾਡੇ ਸਾਹ 'ਚ ਹੈ, ਸਾਡੇ ਦਿਲ ਜਿਗਰ ਫੇਫੜਿਆਂ 'ਚ ਸਾਰੇ ਕਿਤੇ ਪੰਜਾਬ ਹੈ, ਕਿੱਥੋਂ ਨਿਕਲ ਜੂ? ਹੈ ਜੀ, ਬਿਲਕੁਲ। ਸੋ ਇਸ ਕਰਕੇ ਜਿਹੜੇ ਗਵਰਨਰ ਵਰਗੇ ਅਹੁਦੇ ਨੇ, ਰਾਸ਼ਟਰਪਤੀ ਵਰਗੇ ਅਹੁਦੇ ਨੇ, ਉੱਥੇ ਪੋਲੀਟੀਕਲ ਲੋਕ ਨਹੀਂ ਲਾਉਣੇ ਚਾਹੀਦੇ। ਉੱਥੇ ਫੌਜਾਂ ਦੇ ਮੁਖੀ ਲਾਓ, ਉੱਥੇ ਗਵਰਨਰ ਵੱਡੇ ਵੱਡੇ ਜਿਹੜੇ ਸਾਡੇ DGP ਰਿਟਾਇਰ ਹੁੰਦੇ ਨੇ ਉਹਨਾਂ ਨੂੰ ਲਾ ਲਓ, ਕੋਈ ਵੱਡੇ ਵੱਡੇ ਸਾਡੇ ਸਾਹਿਤਕਾਰ ਨੇ, ਲੇਖਕ ਨੇ, ਕ੍ਰਿਕਟਰ ਨੇ, ਫੁੱਟਬਾਲਰ ਨੇ, ਹਾਕੀ ਵਾਲੇ ਨੇ, ਮੇਜਰ ਨੇ ਸਾਡੇ ਫੌਜ ਦੇ, ਮੇਜਰ ਜਨਰਲ ਨੇ, ਕਰਨਲ ਨੇ, ਸਾਰਿਆਂ ਨੂੰ ਕੌਂਸਟੀਟਿਊਸ਼ਨ ਪੋਸਟਾਂ 'ਤੇ ਰਿਟਾਇਰਮੈਂਟ ਹੋਣ ਤੋਂ ਬਾਅਦ ਲਾ ਲਓ ਜੀ। ਇਨਫੋਰਮੇਸ਼ਨ ਕਮਿਸ਼ਨਰ ਲਾ ਲਓ, ਇਹਨਾਂ ਨੂੰ ਗਵਰਨਰ ਲਾ ਲਓ, ਇਹਨਾਂ ਨੂੰ ਐਡਵਾਈਜ਼ਰੀ ਕਮੇਟੀਆਂ 'ਚ ਲਾ ਲਓ, ਹੈ ਜੀ, ਇਹਨਾਂ ਨੂੰ ਰਾਸ਼ਟਰਪਤੀ ਲਾ ਲਓ, ਲੈਫਟੀਨੈਂਟ ਗਵਰਨਰ ਲਾ ਲਓ, ਇਹਨਾਂ ਨੂੰ ਐਡਮਿਨਿਸਟ੍ਰੇਟਿਵ ਐਡਵਾਈਜ਼ਰ ਲਾ ਲਓ। ਬਿਲਕੁਲ। ਸੋ ਮਤਲਬ ਇਹ ਹੈ ਕਿ ਵੱਡੇ ਵੱਡੇ ਅਹੁਦਿਆਂ 'ਤੇ ਸਾਡੇ ਪੋਲੀਟੀਕਲ ਲੋਕ ਜਿਹੜੇ ਨੇ, ਪੋਲੀਟੀਕਲ ਲੋਕਾਂ ਨੂੰ ਚੁਣੇ ਹੋਏ ਤੰਤਰ 'ਚ ਆਉਣਾ ਚਾਹੀਦਾ। ਪੋਲੀਟੀਕਲ ਲੋਕ ਪ੍ਰਧਾਨ ਮੰਤਰੀ ਬਣ ਜਾਣ, ਮੁੱਖ ਮੰਤਰੀ ਬਣ ਜਾਣ, ਮੰਤਰੀ ਬਣ ਜਾਣ, ਸੈਕਟਰੀ ਬਣ ਜਾਣ, ਹੈ ਜੀ, ਸੰਸਦੀ ਸਕੱਤਰ ਬਣ ਜਾਣ, ਸਾਨੂੰ ਕੀ ਦਿੱਕਤ ਆ ਉਹਨਾਂ ਜੀ? ਪੋਲੀਟੀਕਲ ਲੋਕ ਚੁਣੇ ਹੋਏ ਲੋਕਾਂ ਦੀਆਂ ਵੋਟਾਂ ਨਾਲ ਜਿਹੜਾ ਪ੍ਰਬੰਧ ਬਣਦਾ ਉਧਰਲੇ ਪਾਸੇ ਜਾਣ। ਸੋ ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਕਿ ਆ ਸਚਿਨ ਤੇਂਦੁਲਕਰ ਵਰਗੇ ਖਿਡਾਰੀ ਨੇ, ਗਾਂਗੁਲੀ ਵਰਗੇ ਨੇ, ਆ ਸਾਡੇ ਪ੍ਰਗਟ ਸਿੰਘ ਵਰਗੇ ਓਲੰਪੀਅਨ ਨੇ, ਹੋਰ ਵੀ ਬੜੇ ਨੇ ਸਾਡੇ ਓਲੰਪੀਅਨ ਪੁਰਾਣੇ, ਆ ਕਿੰਨੀਆਂ ਸਾਡੀਆਂ ਫੌਜਾਂ ਦੇ ਮੁਖੀ ਨੇ, ਕਰਨਲ ਨੇ, ਜਰਨਲ ਨੇ, DGP ਨੇ, ਹਰ ਸੂਬੇ 'ਚ ਉਸ ਸੂਬੇ ਦਾ ਨਾਂ ਲਾਓ। ਪੰਜਾਬ ਦੇ DGP ਨੂੰ ਹਰਿਆਣੇ 'ਚ ਲਾ ਦਿਓ, ਜਾਂ ਜੰਮੂ ਕਸ਼ਮੀਰ ਲਾ ਦਿਓ, ਜੰਮੂ ਕਸ਼ਮੀਰ ਵਾਲੇ ਨੂੰ ਪੰਜਾਬ ਲਾ ਦਿਓ, ਪੰਜਾਬ ਵਾਲੇ ਨੂੰ ਬਿਹਾਰ ਲਾ ਦਿਓ, ਬਿਹਾਰ ਵਾਲੇ ਨੂੰ ਪੰਜਾਬ ਲਾ ਦਿਓ ਗਵਰਨਰ। ਬਿਲਕੁਲ। DGP ਫੌਜਾਂ ਦੇ ਮੁਖੀ ਉਹਨਾਂ ਨੂੰ, ਡਿਸਿਪਲਿਨਡ ਫੋਰਸ ਦੇ ਲੋਕ ਨੇ, ਫੌਜਾਂ ਦੇ ਜਰਨਲ ਨੇ, ਬਹੁਤ ਨੇ ਜੀ, ਮਤਲਬ ਉਸ ਪਾਸੇ ਸੋਚਣਾ ਚਾਹੀਦਾ। ਸਿਆਸੀ ਸੁਧਾਰ ਮੁਲਕ ਦੇ ਤਾਂ ਹੀ ਹੋਣਗੇ ਜੀ। ਹੁਣ ਅਗਰ BP ਬਦਨੌਰ ਜੀ ਬਿਲਕੁਲ ਨਿਰਪੱਖ ਹੁੰਦੇ, BJP ਦੀ ਚਿੱਠੀ 'ਤੇ ਕਾਰਵਾਈ ਕੀਤੀ, ਠੀਕ ਹੈ, ਫਿਰ ਆਪ ਵਾਲਿਆਂ ਦੀ ਚਿੱਠੀ 'ਤੇ ਵੀ ਕਾਰਵਾਈ ਕਰਦੇ, ਫਿਰ ਅਕਾਲੀ ਦਲ ਦੀ ਚਿੱਠੀ 'ਤੇ ਵੀ ਕਾਰਵਾਈ ਕਰਦੇ, ਫਿਰ ਸਾਰਿਆਂ ਦੀ ਚਿੱਠੀ 'ਤੇ ਕਾਰਵਾਈ ਕਰਦੇ, ਹੈ ਜੀ ਜੀ। ਸੋ ਬਾਕੀ ਮੈਂ ਗਵਰਨਰ ਸਾਹਿਬ ਦੇ ਅਹੁਦੇ ਨੂੰ ਚੈਲੰਜ ਨਹੀਂ ਕਰ ਰਿਹਾ ਉਹਨਾਂ ਦੇ, ਪਰ ਜੋ ਕੁਝ ਦਿਖ ਰਿਹਾ, ਜੋ ਕੁਝ ਅਖਬਾਰਾਂ 'ਚ ਛਪ ਰਿਹਾ, ਕੋਈ ਵੀ ਵਿਅਕਤੀ ਪੜ੍ਹ ਕੇ ਇਹੀ ਅੰਦਾਜ਼ਾ ਲਾਏਗਾ ਜੀ। ਮੈਂ ਸਵੇਰੇ ਅਖਬਾਰ ਪੜ੍ਹੇ, ਮੇਰਾ ਦਿਲ ਬੜਾ ਦੁਖੀ ਹੋਇਆ ਜੀ। ਅਤੇ ਡੱਲਾ ਜੀ, ਮੈਂ ਪਿਛਲੇ ਸਵਾਲ ਦੇ ਵੱਲ ਫਿਰ ਜਾਵਾਂਗਾ। ਬਿਲਕੁਲ, ਜਿਹੜੀ ਤੁਸੀਂ ਸਿੱਧੂ ਦੀ ਗੱਲ ਕੀਤੀ ਹੈ, ਦੇਖੋ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਨੇ ਵੀ ਲੰਚ 'ਤੇ ਸੱਦਿਆ ਸੀ ਸਿੱਧੂ ਨੂੰ, ਦੋਨਾਂ ਨੇ ਰੋਟੀ ਪਾਣੀ ਉੱਦਣ ਇਕੱਠੇ ਬਹਿ ਕੇ ਖਾਧੀ ਟੇਬਲ 'ਤੇ, ਕਹਿੰਦੇ ਗੱਲਾਂ ਬਾਤਾਂ ਵੀ ਚੰਗੀਆਂ ਹੋਈਆਂ ਆਪਸ ਦੇ ਵਿੱਚ ਜੀ। ਕਾਫੀ ਲੰਮਾ ਸਮਾਂ ਜਦ ਤੱਕ ਰੋਟੀ ਨਹੀਂ ਸੀ ਆਈ, ਤਦ ਤੱਕ ਹੀ ਇਹਨਾਂ ਦੇ ਆਪਸ 'ਚ ਗਿਲੇ ਸ਼ਿਕਵੇ ਕਾਫੀ ਆ ਜਿਹੜੇ ਉਹ ਦੂਰ ਹੋ ਗਏ ਸੀ, ਕਹਿੰਦੇ ਜੀ ਦੋਨੇ ਇਕੱਲੇ ਹੀ ਬੈਠੇ ਸੀ ਸਿੱਧੂ ਅਤੇ ਕੈਪਟਨ ਅਮਰਿੰਦਰ, ਕਮਰੇ 'ਚ ਹੋਰ ਕੋਈ ਨਹੀਂ ਸੀ ਜੀ। ਆਪਸ 'ਚ ਦੋਨਾਂ ਨੇ ਉਦੋਂ ਜੋ ਗੱਲਾਂ ਕੀਤੀਆਂ ਉਹੀ ਕੀਤੀਆਂ, ਹੁਣ ਇਹ ਮੈਨੂੰ ਤਾਂ ਪਤਾ ਨਹੀਂ ਕੀ ਕੀਤੀਆਂ, ਪਰ ਮੈਨੂੰ ਇਹ ਲੱਗਦਾ ਕਿ ਕਾਂਗਰਸ ਨੂੰ ਵੀ ਪਤਾ ਹੈ ਕਿ ਸਿੱਧੂ ਬਿਨਾਂ ਗੁਜ਼ਾਰਾ ਨਹੀਂ, ਜਿਵੇਂ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਭਗਵੰਤ ਮਾਨ ਬਿਨਾਂ ਗੁਜ਼ਾਰਾ ਨਹੀਂ, ਲੈ ਪੰਜਾਬ ਦੀ ਆਮ ਆਦਮੀ ਪਾਰਟੀ 'ਚ ਭਗਵੰਤ ਮਾਨ ਨਾ ਹੋਵੇ ਤਾਂ ਪਾਰਟੀ ਨਾ ਲੱਭੇ ਜੀ, ਜਿਵੇਂ ਅੱਜ ਭਾਰਤੀ ਟੀਮ 'ਚ ਵਿਰਾਟ ਕੋਹਲੀ ਨਾ ਹੋਵੇ ਤਾਂ ਟੀਮ ਅੱਧੀ ਲੱਗਦੀ ਹੈ, ਹੈ ਜੀ ਬਿਲਕੁਲ ਉਹੀ ਸਥਿਤੀ ਹੈ। ਜੇ ਭਾਜਪਾ 'ਚ ਅੱਜ ਮੋਦੀ ਸਾਹਿਬ ਨਾ ਹੋਣ, BJP ਸੁੰਨੀ ਸੁੰਨੀ ਲੱਗੂ। ਸੋ ਇਸ ਕਰਕੇ
ਕਾਂਗਰਸ ਦਾ ਵੀ ਗੁਜ਼ਾਰਾ ਨਹੀਂ ਸਿੱਧੂ ਬਿਨਾਂ, ਪੰਜਾਬ ਵਾਲਿਆਂ ਦਾ ਤਾਂ ਬਿਲਕੁਲ ਹੀ ਨਹੀਂ ਘੱਟੋ ਘੱਟ। ਕੈਪਟਨ ਅਮਰਿੰਦਰ ਵੀ ਇਸ ਗੱਲ ਨੂੰ ਸਮਝ ਗਏ, ਇੱਕ ਤੇ ਇੱਕ 11 ਹੁੰਦੇ ਕਹਿੰਦੇ ਕੈਪਟਨ ਨੂੰ ਪਤਾ ਵੀ ਜੇ ਸਿੱਧੂ ਨਾਲ ਆ ਗਿਆ ਤਾਂ ਮੇਰੀ ਤਾਕਤ ਵੱਧ ਜੂ। ਹੁਣ ਕੋਈ ਆਪਸ 'ਚ ਇਹਨਾਂ ਨੇ ਫਾਰਮੂਲਾ ਕੱਢ ਲੈਣਾ ਮੈਨੂੰ ਲੱਗਦਾ ਕਾਂਗਰਸ ਵਾਲਿਆਂ ਨੇ, ਵੀ ਸਿੱਧੂ ਨੂੰ ਚਲੋ ਪ੍ਰਧਾਨ ਲਾ ਦਿੰਦੇ ਹਾਂ ਅਤੇ ਡਿਪਟੀ ਮੁੱਖ ਮੰਤਰੀ ਵੀ ਲਾ ਸਕਦੇ ਸਿੱਧੂ ਨੂੰ ਨਾਲ, ਪਰ ਮੰਤਰੀ ਤਾਂ ਨਹੀਂ ਸਿੱਧੂ ਇਕੱਲਾ ਬਣਦਾ। ਹਾਂ ਜੇ ਪ੍ਰਧਾਨ ਲਾ ਦੇਣ ਤਾਂ ਉਹ ਮੰਤਰੀ ਬਣ ਜੇ ਨਾਲ, ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ। ਪਰ ਸਿੱਧੂ ਕਿਉਂਕਿ ਸਿਧਾਂਤਾਂ 'ਤੇ ਚੱਲਦਾ, ਸਿੱਧੂ ਵੀ ਹਜੇ ਤੱਕ ਤਾਂ ਮੈਂ ਸਿੱਧੂ ਨੂੰ ਸਿਧਾਂਤਾਂ 'ਤੇ ਚੱਲਦਾ ਹੀ ਦੇਖਿਆ। ਆਹ ਦੇਖੋ ਜਿਹੜਾ ਇੱਕ ਮਸਲਾ ਉੱਠਿਆ ਸੀ, ਸਿੱਧੂ ਦਾ ਵਿਰੋਧ ਹੋਇਆ ਕਿ ਉਹਨਾਂ ਨੇ ਇੱਕ ਸ਼ਾਲ ਜਿਹੜੀ ਲਈ ਸੀ ਅਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਰਾਏ ਦਿੱਤੀ, ਗੱਲ ਦੱਸੀ, ਫਰਮਾਨ ਜਾਰੀ ਕੀਤਾ ਅਤੇ ਤੁਰੰਤ ਸਿੱਧੂ ਨੇ ਨਿਮਰਤਾਪੂਰਵਕ ਮਾਫ਼ੀ ਮੰਗ ਲਈ। ਕਰਨਾ ਵੀ ਐਂ ਚਾਹੀਦਾ ਜੀ, ਬਿਲਕੁਲ। ਹਾਲਾਂਕਿ ਮੈਨੂੰ ਲੱਗਦਾ ਕਿ ਕਈ ਤਰ੍ਹਾਂ ਦੀਆਂ ਜਿਹੜੀਆਂ ਗਾਈਡਲਾਈਨਸ ਨੇ, ਦਿਸ਼ਾ ਨਿਰਦੇਸ਼ ਨੇ, ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਜਾਰੀ ਕਰਨੇ ਚਾਹੀਦੇ ਨੇ, ਤਾਂ ਕਿ ਜਦੋਂ ਅਜਿਹੇ ਮਾਮਲੇ ਹੋਣ ਅਤੇ ਉਹਨਾਂ ਦੇ ਨਾਲ ਕੋਈ ਹੋਰ ਪੱਕਾ ਹੱਲ ਨਿਕਲ ਜੇ, ਦੁਬਾਰਾ ਵਿਵਾਦ ਨਾ ਹੋਣ ਜੀ। ਹੁਣ ਸਿੱਧੂ ਨੂੰ ਜੇ ਪ੍ਰਧਾਨ ਲਾ ਦਿੰਦੇ ਨੇ ਉਹ ਕਾਂਗਰਸ ਦਾ ਫਾਇਦਾ, ਜੇ ਡਿਪਟੀ ਮੁੱਖ ਮੰਤਰੀ ਲਾ ਦਿੰਦੇ ਨੇ ਤਾਂ ਵੀ ਕਾਂਗਰਸ ਦਾ ਫਾਇਦਾ। ਹੁਣ ਸਮਾਂ ਰਹਿ ਗਿਆ ਥੋੜ੍ਹਾ, ਹੁਣ ਸਿੱਧੂ ਤਾਂ ਆਪ ਹੀ ਕਹੀ ਜਾਂਦਾ ਵੀ ਭਾਜਪਾ ਰਾਸ਼ਟਰਪਤੀ ਸ਼ਾਸਨ ਲਾਉਣਾ ਚਾਹੁੰਦੀ ਹੈ ਜੀ। ਦੇਖੋ ਜੇ ਜਿਹੜੇ ਕੇਂਦਰ ਦੇ ਕਾਨੂੰਨ ਨੇ ਅਗਰ ਉਹਨਾਂ ਦੇ ਉੱਤੇ ਕੋਈ ਮਸਲਾ ਨਹੀਂ ਨਿਕਲਦਾ ਤਾਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਦਾ ਵੀ ਕੇਂਦਰ ਨਾਲ ਟਕਰਾਅ ਵੱਧਦਾ ਜਾਣਾ, ਬਿਲਕੁਲ। ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਵੀ ਫਿਰ ਕੇਂਦਰ ਦੇ ਅੱਗੇ ਜਾ ਕੇ ਧਰਨੇ ਮਾਰਨਗੀਆਂ, ਫਿਰ ਹੋ ਸਕਦਾ ਆਉਣ ਵਾਲੇ ਸਮੇਂ 'ਚ ਰਾਸ਼ਟਰਪਤੀ ਸ਼ਾਸਨ ਹੀ ਲੱਗ ਜਾਏ। ਇਸ ਕਰਕੇ ਕਾਂਗਰਸ ਵਾਲਿਆਂ ਨੂੰ ਪਤਾ ਕਿ ਰਾਸ਼ਟਰਪਤੀ ਸ਼ਾਸਨ ਲੱਗਣ ਤੋਂ ਪਹਿਲਾਂ ਪਹਿਲਾਂ ਆਪਾਂ ਸਿੱਧੂ ਨੂੰ ਮਨਾ ਕੇ, ਹੈ ਜੀ, ਜਿਵੇਂ ਹੜ੍ਹਾਂ ਤੋਂ ਪਹਿਲਾਂ ਆਪਾਂ ਰੇਤੇ ਦੀਆਂ ਬੋਰੀਆਂ ਘਰੇ ਰੱਖ ਲੈਂਦੇ ਹਾਂ ਜੇ ਘਰ ਨੀਵਾਂ ਹੋਵੇ, ਵੀ ਪਾਣੀ ਕਿਸੇ ਵੀ ਸਮੇਂ ਆ ਸਕਦਾ, ਸਤਲੁਜ ਦਾ ਬੋਰੀਆਂ ਹੀ ਭਰ ਕੇ ਰੱਖ ਲਓ। ਸੋ ਉਵੇਂ ਕਾਂਗਰਸ ਨੂੰ ਪਤਾ ਵੀ ਜੇ ਰਾਸ਼ਟਰਪਤੀ ਸ਼ਾਸਨ ਲੱਗ ਗਿਆ ਤੇ ਸਿੱਧੂ ਨਾ ਐਕਟਿਵ ਹੋਇਆ ਤੇ ਸਾਡਾ ਨੁਕਸਾਨ ਹੋ ਜਾਣਾ। ਬਿਲਕੁਲ, ਜਿਵੇਂ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਆਪਾਂ ਰਾਤ ਨੂੰ ਹੀ ਜਵਾਕ ਦੀ ਟਾਈ ਤਿਆਰ ਕਰ ਦਿੰਦੇ ਹਾਂ, ਵੀ ਸਵੇਰੇ ਸ਼ਰਟ ਦੇ ਉੱਤੇ ਨਾਲ ਹੀ ਟਾਈ ਲਾ ਦੇਣੀ। ਇਸੇ ਤਰ੍ਹਾਂ ਕਾਂਗਰਸ ਨੂੰ ਪਤਾ ਕਿ ਨਵਜੋਤ ਸਿੰਘ ਸਿੱਧੂ ਬਿਨਾਂ ਅਗਲੀਆਂ ਚੋਣਾਂ 'ਚ ਗੁਜ਼ਾਰਾ ਨਹੀਂ ਹੋਣਾ ਕਾਂਗਰਸ ਦਾ ਜੀ। ਪੂਰੇ ਮੁਲਕ 'ਚ ਦੇਖੋ ਪੰਜਾਬ ਦੇ ਹਾਲਾਤ ਭਾਵੇਂ ਅੱਜ ਭਾਰਤੀ ਜਨਤਾ ਪਾਰਟੀ ਦੇ ਅਨੁਕੂਲ ਨਹੀਂ ਦਿਖਦੇ, ਪਰ ਹਜੇ 1 ਸਾਲ ਅਤੇ 2 ਮਹੀਨੇ ਪਏ ਨੇ। ਜੇ ਖੇਤੀ ਕਾਨੂੰਨ ਰੱਦ ਕਰਤੇ ਮੋਦੀ ਸਾਹਿਬ ਨੇ, ਆ ਕਿਸਾਨਾਂ ਨੇ ਲੱਡੂ ਖਵਾਉਣਾ ਮੋਦੀ ਸਾਹਿਬ ਨੂੰ, ਪੰਜਾਬ 'ਚ ਫਿਰ ਸਿਆਸੀ ਮਾਹੌਲ ਬੀਜੇਪੀ ਵਾਲਾ ਮੁਕਾਬਲੇ 'ਚ ਆਜੂ, ਬਿਲਕੁਲ, ਮੋਦੀ ਸਾਹਿਬ ਜਿੰਦਾਬਾਦ ਹੋ ਜਾਣੀ। ਜੇ ਤਿੰਨੇ ਖੇਤੀ ਕਾਨੂੰਨ ਰੱਦ ਕਰਤੇ, MSP ਲਾਤੀ, ਮੋਦੀ ਜਿੰਦਾਬਾਦ ਹੋ ਜਾਣੀ, ਬਿਲਕੁਲ, ਫਿਰ ਮੁਕਾਬਲਾ ਬਣ ਗਿਆ ਪੰਜਾਬ 'ਚ। ਜਿਹੜੇ ਅੱਜ ਦੇਖੋ ਮੈਂ ਇਹ ਵੀ ਦੇਖਿਆ ਗਗਨ, ਕਈ ਕਾਂਗਰਸੀਆਂ ਨੂੰ ਇਹ ਵਹਿਮ ਹੋ ਗਿਆ ਵੀ ਜੋ ਹਾਲਾਤ ਬਣ ਰਹੇ ਨੇ ਸ਼ਾਇਦ ਫਾਇਦਾ ਹੀ ਕਾਂਗਰਸ ਨੂੰ ਹੋਣਾ ਇਹਦਾ ਜੀ, ਵੀ ਜੇ BJP ਦਾ ਵਿਰੋਧ ਹੋ ਰਿਹਾ ਤਾਂ ਫਾਇਦਾ ਹੀ ਕਾਂਗਰਸ ਨੂੰ ਹੋਣਾ। ਕਈਆਂ ਨੂੰ ਐਂ ਲੱਗਦਾ, ਆਹ ਦੇਖੋ ਧਾਰਾ 370 ਤੋੜੀ ਸੀ ਜੰਮੂ ਕਸ਼ਮੀਰ 'ਚ, ਆਹ ਕਸ਼ਮੀਰ 'ਚ BJP ਸੀਟਾਂ ਲੈ ਗਈ ਜੀ, 2 ਨੰਬਰ 'ਤੇ ਆ ਗਈ BJP, ਇੱਕ ਪਾਸੇ ਬਾਕੀ ਸਾਰੇ ਇਕੱਠੇ ਆ। ਉਹ ਕਿਹੜਾ ਉਹ ਗੁਪਕਾਰ ਮੋਰਚਾ ਵਾਲੇ, ਉਹਦੇ 'ਚ ਕਈ ਨੇ, ਉਹ 'ਚ PDP ਹੈ, ਨੈਸ਼ਨਲ ਕਾਨਫਰੰਸ ਹੈ, ਉਮਰ ਅਬਦੁੱਲਾ, ਇੱਕ ਅੱਧੀਆਂ ਹੋਰ ਲੋਕਲ ਪਾਰਟੀਆਂ ਨੇ। ਕਾਂਗਰਸ 3 ਨੰਬਰ 'ਤੇ ਰਹਿ ਗਈ ਜੀ। ਸੋ ਮੇਰਾ ਇਹ ਮੰਨਣਾ ਕਿ ਖੇਤੀ ਕਾਨੂੰਨਾਂ ਦਾ ਜੇ ਮਸਲੇ ਦਾ ਹੱਲ ਨਿਕਲ ਗਿਆ ਤਾਂ BJP ਫਿਰ ਮੁਕਾਬਲੇ 'ਚ ਆ ਸਕਦੀ ਹੈ, ਔਰ BJP ਦਾ ਜਿਹੜਾ ਨੁਕਸਾਨ ਹੈ ਉਹ ਸਿੱਧਾ ਕਾਂਗਰਸ ਨੂੰ ਹੀ ਹੋ ਰਿਹਾ। ਇਸ ਕਰਕੇ ਕਾਂਗਰਸ ਨੂੰ ਵੀ ਅਤੀ ਉਤਸ਼ਾਹਿਤ ਹੋਣ ਦੀ ਲੋੜ ਨਹੀਂ ਜੀ। ਸੋ ਇਸੇ ਕਰਕੇ ਉਹਨਾਂ ਦੀ ਕੋਸ਼ਿਸ਼ ਹੈ ਵੀ ਆਪਾਂ ਦੇਰ ਸਵੇਰ ਸਿੱਧੂ ਨੂੰ ਮਨਾ ਮਨੂ ਕੇ ਲੈ ਆਈਏ ਜੀ। ਬਿਲਕੁਲ, ਸੋ ਜੇ ਦੇਖਿਆ ਜਾਵੇ ਤਾਂ ਕਿਸਾਨੀ ਅੰਦੋਲਨ ਦੇ ਵਿੱਚੋਂ ਕਿਸੇ ਵੀ ਸਿਆਸੀ ਪਾਰਟੀ ਨੂੰ ਕੋਈ ਲਾਹਾ ਨਹੀਂ ਮਿਲਣਾ, ਬੇਸ਼ੱਕ ਕਾਂਗਰਸ ਹੋਵੇ, ਅਕਾਲੀ ਦਲ ਹੋਵੇ ਜਾਂ ਕੋਈ ਹੋਰ ਸਿਆਸੀ ਧਿਰ, ਕਿਸੇ ਨੂੰ ਨਹੀਂ ਮਿਲਣਾ ਜੀ। ਇਹ ਹੁਣ ਕਿਸਾਨਾਂ ਨੇ ਤੈਅ ਕਰਨਾ ਕਿ ਕਿਹਦੇ ਨਾਲ ਅਸੀਂ ਜਾਣਾ, ਉਹ ਵੀ ਅੰਦੋਲਨ ਜਿੱਤਣ ਤੋਂ ਬਾਅਦ। ਹੋ ਸਕਦਾ ਕਿਸਾਨ ਕਹਿ ਦੇਣ ਕਿ ਅਸੀਂ ਕੋਈ ਫੈਸਲਾ ਨਹੀਂ ਕਰਨਾ, ਕਿਸਾਨ ਆਪਣੀ ਮਰਜ਼ੀ ਨਾਲ ਵੋਟਾਂ ਪਾਉਣ, ਜੋ ਪਹਿਲਾਂ ਪ੍ਰਬੰਧ ਸੀ। ਹੋ ਸਕਦਾ ਅੰਦੋਲਨ ਜਿੱਤਣ ਤੋਂ ਬਾਅਦ ਕਿਸਾਨ ਪੋਲੀਟੀਕਲ ਪਾਰਟੀ ਬਣਾ ਦੇਣ, ਜੇ ਬਣਾ ਲੈਣ ਤਾਂ ਚੰਗੀ ਗੱਲ ਹੈ, ਬਿਲਕੁਲ, ਤਾਂ ਕਿ ਕਿਸਾਨਾਂ ਦੀ ਵੋਟ ਵੰਡੀ ਨਾ ਜਾਵੇ, ਕਿਸਾਨਾਂ ਦੀ ਵੋਟ ਦੇ ਸਿਰ 'ਤੇ ਦੂਜੀਆਂ ਵਿਰੋਧੀ ਪਾਰਟੀਆਂ ਮੌਜਾਂ ਨਾ ਕਰਨ। ਸੋ ਅੱਜ ਦੇ ਦਿਨ ਦੇ ਉੱਤੇ ਨਿਗਾਹਾਂ ਬਣੀਆਂ ਰਹਿਣਗੀਆਂ ਕਿਉਂਕਿ ਅੱਜ ਦਾ ਦਿਨ ਬਹੁਤ ਅਹਿਮ ਹੈ, ਕੁਝ ਹੀ ਘੰਟਿਆਂ ਦਾ ਸਮਾਂ ਬਾਕੀ ਹੈ ਜਿਸ ਤੋਂ ਬਾਅਦ ਵੱਡੀਆਂ ਹਲਚਲਾਂ ਹੋਣਗੀਆਂ। ਵਿਗਿਆਨ ਭਵਨ ਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਪਹੁੰਚਣਾ, ਮੰਤਰੀਆਂ ਦਾ ਪਹੁੰਚਣਾ ਅਤੇ ਬੈਠਕ ਹੋਣੀ ਹੈ, ਉਸ ਬੈਠਕ ਦੇ ਵਿੱਚੋਂ ਸਾਰਥਕ ਨਤੀਜਿਆਂ ਦੀ ਉਮੀਦ ਦੇ ਨਾਲ ਅੱਜ ਦੇ ਪ੍ਰੋਗਰਾਮ ਤੋਂ ਤੁਹਾਡੇ ਤੋਂ ਇਜਾਜ਼ਤ ਲਵਾਂਗੇ। ਬਾਕੀ ਸਰਕਾਰ ਨੂੰ ਵੀ ਚਾਹੀਦਾ ਕਿ ਠੰਡ ਬਹੁਤ ਵੱਧ ਰਹੀ ਹੈ, ਲਗਾਤਾਰ ਕਿਸਾਨ ਸਾਡੇ ਇਸ ਦੁਨੀਆ ਤੋਂ ਜਾ ਰਹੇ ਨੇ, ਉਸ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹਾਂ ਅੱਜ ਦੀ ਮੀਟਿੰਗ ਦੇ ਵਿੱਚ ਕਿਸੇ ਨਤੀਜੇ ਦੇ ਵੱਲ ਜ਼ਰੂਰ ਪਹੁੰਚੇ। ਡੱਲਾ ਜੀ, ਬਹੁਤ ਬਹੁਤ ਧੰਨਵਾਦ। ਬਹੁਤ ਧੰਨਵਾਦ ਜੀ।